اشهد ان لا اله الا الله وحده لا شريك له واشهد ان محمدا عبده ورسوله اما بعد فاعوذ بالله من الشيطان الرجيم بسم الله الرحمن الرحيم وما خلقت الجن والانس الا ليعبدون سورہ زاریات آیت 57 اس دا انواد یہ ہے کہ اسی منک جاتی نو کیول اپنی عبادت لئی پیدا کیتا ہے ستکار یوگ پردھان سبھا تے میرے مان یوگ سجنوں جس طرح کہ تسی سن چکے ہو میری تقریر دا وشا انسانی زندگی دا مقصد اسلامی سکھیا دی روشنی وچ ہے میرے بزرگوں آج تک سنسار وچ جننے بھی ترم ہوئے ہن انہاں دی سکھیاواں نوں پڑھن نال اے گل ساں کھل کے سامنے آ جاندی ہے کہ ہر ترم نے انسانی زندگی دا مقصد رب دی عبادت اس نال اپنا پکا سمپرک ستھاپت کرنا دسیا اتے اجیہا ہوئے بھی کیوں نہ رب نے سنسار وچ جنی مخلوق پیدا کیتی ہے انہاں ساریاں چوں انسان نوں اشرف المخلوقات اتے سب تو شریشت تے اتم مخلوق بنایا ہے اتے سب تو شریشت تے اتم مخلوق بنایا ہے اتے باقی ساری مخلوق نو انسان دی سیوہ بچ لا دیتا ہے کی زمین تے کی آسمان کی چند تے کی سورج کی ستارے تے کی پہاڑ کی سمندر تے کی دریا کی پھل تے کی پھل کی پشو تے کی پکشی ہر چیز تو انسان کسے نہ کسے رنگ وچ لاب اٹھا رہا ہے اتے رب نے ساری مخلوق انسان دی سیوا وچ لا کے حضرت انسان نو اے حکم دتا کہ وہ کیول تے کیول میرا بھگت بن جاوے اتے میرے نال اپنا پکا سمپرک ستھاپت کرے انسان دی پیدائش دا مقصد کیول سنسار وچ آ کے کھانا پینا شادی بیاہ کرنا اتے بچے پیدا کر کے سنسار تو چلے جانا ہی نہیں جے کر انسان دی زندگی دا مقصد ایہو ہووے تا جانور تے انسان وچ کوئی انتر نہ رہا سگوں جانور تے انسان نالوں وی باز پکھوں انہاں کماں وچ اگے ہن میرے سجنوں کیونکہ انسان اشرف المخلوقات تے شریشٹ مخلوق ہے اتے بہت وڈے مقصد لئی پیدا کیتا گیا ہے اس مقصد نوں حاصل کر کے ہی انسان نے انت مر کے حضور اوسے دے حضور پرتنا ہے اس لئے رب نے انسان دی پیدائش دے نال نال او دی فطرت وچ گل رکھ دیتی ہے کہ او اپنے تو وڈی دتا اسے فطرت دی آواز کر کے اسی ویکھ دے ہاں کہ باز نہ سمجھ لوگ سنسار وچ اپنے اصل مقصد نوں بھول کے اتے رب دی ہستی تے اس دیاں طاقتاں تو انجان ہو کے کدے طاقتور ملکاں بادشاہاں حاکماں یا خونخوار جانوراں جنہاں تو ڈردا ہے جاں اونا چیزاں جنا تو لاب اٹھا رہا ہے جاں اپنے تارمک بزرگاں جنا تو پربابت ہندہ ہے اونا نو ہی رب دستان دے کے اونا دی پکتی کردہ اتے رب وانگ اونا تو ڈر لگ دے حالانکہ جے غور کیتا جاوے تے ساریاں طاقتاں تے پلائیاں دا سچشمہ تے سوما رب دی ذات ہے کیونکہ رب نے ہی انسان نو پیدا کیتا ہے اتے اونا چیزاں نو بھی پیدا کیتا ہے جنا تو ڈردہ جا لاب اٹھا ہندہ ہے سو پویتر قرآن مجید وچ اللہ تعالیٰ دا فرمان ہے کہ اے لوکو اپنے اس رب دی پکتی کرو جس نے تہانو اتے انہاں نوں وی پیدا کیتا ہے جو تہاتھوں پہلا گزر چکے ہن جو تسی ہر قسم دی آفت تو بچ سکو جس نے زمین نوں تہاڈے لئی بچھونا اتے آسمان نوں تہاڈے بکار ارتھات بچا دا ذریعہ بنایا ہے اتے اسمان ارتھات بدلا تو پانی اتاریا ہے اتے اس دے ذریعہ ہر پرکار دے پھل تے میوے تہاڈے لئی رزق دے طور تے پیدا کیتے سو جان دے بجھ دے ہوئے اللہ دا شریک نہ بناؤ
سورہ بقرہ آیت 32 انہاں آیتاں وچ رب نے سپشٹ کر دیتا ہے کہ جے تسی اجہی ہستیاں دی پکتی کرو گے جو انسان دی مالک نہیں تے نہ انہاں نے انسان نو پیدا کیتا ہے اتے نہ ہی تواڈے واسطے زمین آسمان تے پانی تے تواڈے پالن پوشن لئی وکھ وکھ قسم دے پھل تے رزق پیدا کیتے ہن اتے نہ ہی تہانوں اتے نہ ہی اپنے آپ نو مصیبتاں اوکڑاں تے موت تو بچا سکدیاں ہن تے تسی وڈا پاپ کرو گے اتے اپنے جیون دے اصل مقصد وچ کامیاب نہیں ہو سکدے۔ ایک ہور جگہ قرآن مجید وچ اللہ تعالیٰ دا فرمان درج ہے کہ اے لوکو تسی رب تو علاوہ جنہاں دی پکتی کردے ہو وہ ایک مکھی بھی پیدا نہیں کر سکدے اتے جے کوئی مکھی انہاں کول کوئی شے کھو کے لا جاوے تے اس نوں چھڑا نہیں سکدے سو اجہے کمزور رب دی کی پکتی کرنی۔ تہاڈا رب تا سرب شکتیمان تے غلبے والا ہے۔ سورج الحج سورۃ الحج آیت 74-75 سو گل کی کہ رب نے انسان دی فطرت وچ ایک گل رکھ دتی ہے کہ وہ ایک طاقتور ہستی دی تلاش کرے اس ول چکے تے اس نال اپنا پکا سمپرک ستھاپت کرے۔ سو قرآن مجید دی جیڑی آیت میں شروع وچ تلاوت کیتی ہے اس دا یہو ارتھ ہے کہ اسی منکھ جاتی نو کیول اس لیے پیدا کیتا ہے کہ وہ میری پکتی کرے۔ سو ایسے نیچر دی آواز کارن مومن تے گرمکھ انسان رب دی معرفت حاصل کر کے اس ول چکدا تے اس دی عبادت کردا تے اس دے نال اپنا پکا سمپرک ستھاپت کردا ہے۔ میرے بزرگوں کچھ لوکاں دے وچار وی ہے کہ عبادت ایک فضول کم ہے اس دی کوئی لوڑ نہیں۔ یہو جہے اعتراض کرن والے حقیقت وچ انسانی فطرت تو بے خبر ہن اتے حقیقت تو بہت دور ہن کیونکہ جہا کہ اسی ویکھدے ہاں کہ جدوں کوئی سونی چیز یا سونا منظر انسان دے سامنے آ جائے تاں بے اختیار اس دی تعریف اتے صفت سلاح کرن اتے اس دے نیڑے جان سکو اس تے فدا ہون نو جی کردا ہے بھاویں سانوں اس تو کوئی لابھ ہووے جا نہ ہووے۔ سو جدوں بنا کسی تعلق تے سمبندھ دے حسن تے سہپن بارے انسانی فطرت دا حال ہے کہ جتھے کامل انسان کامل حسن کامل احسان اتے خالق تے مخلوق دا رشتہ اے تنے چیزاں جمع ہو جان اوتھے صرف صلاح تے شکر لے کیوں دل بے اختیار نہ ہوئے گا اتے کیوں اس تے فدا ہون نو جی نہیں کرے گا۔ حقیقت یہ ہے کہ عبادت ارتھات اپنے محسن دی صرف صلاح اتے اس اوپر فدا ہون دی اچھا انسان دی فطرت دا حصہ اتے ضمیر دی آواز ہے تے اس دی روحانی بلندی حاصل کرن دا ذریعہ ہے۔ ایسے رات لنگ کے انسان اپنی پیدائش دے مقصد تے پہنچ سکدا ہے۔ عبادت دی مکھ لوڑ وصال الہی ارتھات رب نال ملاقات ہے۔ اس نال اس دی روحانیت ترقی کردی تے دل نو سکون نصیب ہوندا ہے جہا کہ پوتر قرآن مجید وچ اللہ تعالیٰ فرماؤں ہے اے لوکو سنو اللہ دی یاد ہی دلوں سکون عطا کردی ہے۔ اتے پھر قرآن مجید انوسار عبادت دے ذریعے انسان پوترتا اختیار کردا تے پاپاں تو بچ کے اپنا ہی فائدہ کردا تے اللہ دی محبت حاصل کر کے اپنی پیدائش دے حقیقی مقصد نو پا سکتا ہے۔ میرے بزرگو اسلام انوسار اللہ تعالیٰ دی محبت اس دی رضا حاصل کرن واسطے دو طریقے ہن۔ ایک حقوق اللہ ارتھات اللہ تعالیٰ دی پکتی کرنی، دوجے حقوق العباد ارتھات اس دے بندیاں تے مخلوق دی سیوا کرنی تے انہاں تے حق ادا کرنے۔ سارا پوتر قرآن مجید سگوں میں کہاں گا کہ سارے ترم گرنتھاں دا خلاصہ انہاں دوواں گلاں وچ ہے کہ انسان خدا رضا دی خاطر اس دی عبادت کرے اتے اس دی مخلوق دی سیوا کرے۔ اسلام جس رب دی بندگی کرن دا حکم دیندا ہے اس دا ذاتی ارتھات واسطوک نا اللہ ہے۔ اللہ دا شبد اس ہستی واسطے بولیا جاندا ہے جڑا ساریاں خوبیاں دا مالک اتے سارے عیباں تو پاک، کیونکہ وہ ذات ہر لحاظ نال کامل تو مکمل ہے۔ وہ سارے جہاناں دا رب ارتھات پیدا کرن والا تے پالنہار ہے ارتھات رحمان تے رحیم ہے، رحمان تے رحیم ہے ارتھات بغیر منگیاں تو دین والا اتے منگن تے بھی دین والا ہے۔ آخرت ارتھات دنڈ پھل دے دن دا مالک ہے۔ میرے بزرگو اسلام ایک نراکار ہستی دی اجہی عبادت کرن دی حکم دیندا ہے کرن دا حکم دیندا ہے جس نال کسے پرکار دی کوئی شرک ارتھا دعائی دی ملاونی نہ ہوئے اتے رب تو علاوہ قطن کسے ہور اگے چکن دا تصور ذہن وچ نہ آوے۔ ایسے لئی اسلام وچ عبادت نو شدھ کرن لئی ضروری ہے کہ رب جڑا انسان دا حقیقی مالک ہے تو علاوہ کسے ہور اگے نہ چکیا جاوے، کیونکہ حق
केवल मालिक हकीकी अर्थात रब वागुरु अल्लाह ईश्वर गॉड नु हासिल है। ए गल भी चेते रखन वाली है कि इस्लामी इबादत का मकसद किसी नु दुख पहुंचाना नहीं बल्कि इस्लामी इबादत खामोश इबादत है। इस्लाम में जो मुख्य इबादत रखी गई है वह नमाज है। नमाज बारे हुक्म है कि इंतहाई खामोशी नाल दिल विच पड़ी जावे। केवल आजान उच्ची आवाज नाल दिती जांदी है। आजान तो वह सदा है जिहड़ा नमाज का समा दसन वास्ते नमाज तो पहला दिता जाता है। हदीस विच आउंदा है कि एक बार बानी इस्लाम हज़रत मुहम्मद मुस्तफा सल्लल्लाहु अलैहि वसल्लम दे सहाबा उच्ची उच्ची आवाज़ नाल पक्ती कर रहे सी। इस ते हुजूर ने फरमाया ऐ लोगो आहिस्ता आवाज़ नाल पक्ती करो ना तो तुहाडे ना ते तुहाडा रब बोला है अते ना ही तुसी किसे बोले नू बुला रहे हो। तुसी तां जेही हस्ती दी वडियाई बयान कर रहे हो जो बहुत सुनन वाला ते तुहाडे बहुत नेड़े अते हरदम तुहाडे नाल है। मेरे बुजुर्गो इबादत दा दूसरा वड्डा हिस्सा हकूकुल इबाद अर्थात अल्लाह ताला दे बंदियां दे हक अदा करना है। इंसान दे लई जिस प्रकार हकूकुल्ला दी अदायगी जरूरी है इसे प्रकार हकूकुल इबाद दी अदायगी भी बहुत जरूरी है। सगो जेकर इंसान अल्लाह ताला दी इबादत तां करदा है पर उहदे बंदियां दे हकूक अदा नहीं करदा ते उहनां ते अत्याचार ते जुल्म करदा है तां उस दी इबादत कबूल नहीं हो सकती। हदीस विच आया है कि अल्लाह ताला अपने तक हक तां माफ कर दिंदा है पर जेकर इंसान किसी दूजे इंसान ते जुल्म करता है जां उहदा हक मारदा है तां रब उस नूं माफ नहीं करता जब तक कि वह बंदा जिस ते जुल्म होया है माफ ना करे। फिर बानी इस्लाम हज़रत मुहम्मद मुस्तफा सल्लल्लाहु अलैहि वसल्लम ने फरमाया जेड़ा इंसान बंदियां दा शुक्र अदा नहीं करता और रब का भी शुक्रगुजार नहीं हो सकता। मेरे सज्जनों किस तरह इन मुमकिन है कि असी किसी के बच्चों ते जुल्म करके उसकी माता का प्यार हासिल कर सकीए? हरगिज़ नहीं। सो जड़े खुदा अपनी जड़ा खुदा अपनी मखलूक नाल एक मेहरबान माँ नालों माँ नालों भी वध प्यार करता है वो कदे इस गल नूं पसंद नहीं करता कि उसकी मखलूक नाल जुल्म ज्यादती होवे। हज़रत मुहम्मद मुस्तफा सल्लल्लाहु अलैहि वसल्लम का फरमान है कि अल खल्को यालुल्लाह फअहब्बुल खल्क इलल्लाह तआला मन अहसना इला यालिही अर्थात सारी मखलूक ये नहीं क्या कि मुसलमान फरमाया सारी मखलूक अल्लाह ताला का कुंबा ते खानदान है। अल्लाह ने उही प्यारा है जेड़ा उसके कुंबे ते उसके परिवार नाल चंगा सलूक करता है। मिशकात बाबु शफकत वर रहमा अलल खल्क असल विच इस्लाम अनुसार रब की मखलूक की सेवा ही रब की रजा का कारण बनती है अते रब के बंदियां की नाराजगी रब की नाराजगी का कारण बनती है। हदीस विच आउंदा है अल्लाह ताला क़यामत के दिन फरमाएगा ऐ इब्ने आदम मैं बीमार सी तू मेरी बीमार पुरसी नहीं की। बंदा कहेगा ऐ मेरे रब्बा मैं तेरी बीमार पुरसी किवें करदा जबकि तू सारे संसार का परवरदगार है। अल्लाह फरमाएगा कि की तेनों याद नहीं कि मेरा फलाना बंदा बीमार सी ते तू उसकी बीमार पुरसी नहीं की सी ते तू ओदी जे तू ओदी बीमार पुरसी करदा ते मैनू ओदे कोल पाउंदा। फिर अल्लाह ताला कहेगा कि ऐ इब्ने आदम मैं तेरे को खाना मंगया तू मैनु खाना नहीं दिता। इस ते इब्ने आदम आखेगा ऐ मेरे रब्बा मैं तेनों किस प्रकार खाना खवाउंदा जबकि तू रब्बुल आलमीन है। अल्लाह ताला फरमाएगा कि की तेनों याद नहीं कि तेरे को मेरे फलाने बंदे ने खाना मंगया सी पर तू उन्हें खाना नहीं खवाया। जेकर तू उसनु खाना खवाउंदा तां मेरे को उसका अजर पाउंदा। फिर अल्लाह ताला फरमाएगा कि ऐ इब्ने आदम मैं तेरे को पानी मंगया पर तू मैनू पानी नहीं पिया। बंदा कहेगा ऐ मेरे रब्बा मैं तेनों किस तरह पानी पिया जबकि तू ही सारे जहाना दा रब है। इस ते अल्लाह ताला फरमाएगा कि तेरे को मेरे फलाने बंदे ने पानी मंगया सी पर तू उसनू पानी नहीं पिया। जेकर तू उसनू पानी पिया तो उसका अजर मेरे को पाँगा। मुस्लिम किताबुल बिर व सिला। फिर बानिए इस्लाम हज़रत मुहम्मद मुस्तफ़ा सल्लल्लाहु अलैहि वसल्लम ने फरमाया एक दूजे नाल सड़िया ना करो एक दूजे नु नुकसान पहुँचाने लिए वध चढ़ के पा ना वधाया करो बुग़ज़ ते कीना ना रख्या करो एक दूजे नाल मुँह ना मोड़िया करो
ਇੱਕ ਦੂਜੇ ਦੇ ਸੌਦੇ ਤੇ ਸੌਦਾ ਨਾ ਕਰਿਆ ਕਰੋ, ਸਗੋਂ ਅੱਲਾਹ ਦੇ ਬੰਦੇ ਤੇ ਆਪਸ ਵਿੱਚ ਭਰਾ ਭਰਾ ਬਣ ਕੇ ਰਹੋ। ਇੱਕ ਮੁਸਲਮਾਨ ਕਿਸੇ ਤੇ ਜ਼ੁਲਮ ਨਹੀਂ ਕਰਦਾ, ਉਸ ਨੂੰ ਘਟੀਆ ਨਹੀਂ ਜਾਣਦਾ, ਉਸ ਨੂੰ ਸ਼ਰਮਿੰਦਾ ਤੇ ਜ਼ਲੀਲ ਨਹੀਂ ਕਰਦਾ। ਆਪ ਜੀ ਨੇ ਫਰਮਾਇਆ ਕਿ ਇੱਕ ਇਨਸਾਨ ਦੀ ਬਦਬਖਤੀ ਲਈ ਇਹੀ ਕਾਫੀ ਹੈ ਕਿ ਉਹ ਆਪਣੇ ਭਰਾ ਨੂੰ ਘਟੀਆ ਜਾਣੇ। ਮੁਸਲਿਮ ਕਿਤਾਬ ਉਲ ਬਿਰ ਵਸਲ। ਮੇਰੇ ਬਜ਼ੁਰਗੋ, ਜਿਸ ਪ੍ਰਕਾਰ ਮੈਂ ਪਹਿਲਾਂ ਦੱਸ ਚੁੱਕਿਆ ਹਾਂ ਕਿ ਇਸਲਾਮੀ ਸਿੱਖਿਆ ਅਨੁਸਾਰ ਰੱਬ ਦੇ ਬੰਦਿਆਂ ਦੀ ਸੇਵਾ ਅਤੇ ਉਹਨਾਂ ਨਾਲ ਹਮਦਰਦੀ ਰੱਬ ਦੀ ਇਬਾਦਤ ਦਾ ਦਰਜਾ ਰੱਖਦਾ ਹੈ। ਇਸਲਾਮ ਅਨੁਸਾਰ ਜੇ ਕੋਈ ਮੁਸੀਬਤ ਜ਼ਦਾ ਹੈ ਤਾਂ ਨਮਾਜ਼ ਨੂੰ ਛੱਡ ਕੇ ਵੀ ਉਸ ਦੀ ਮੁਸੀਬਤ ਨੂੰ ਦੂਰ ਕਰਨਾ ਚਾਹੀਦਾ ਹੈ। ਬਾਨੀਏ ਜਮਾਤ ਅਹਿਮਦੀਆ ਫਰਮਾਉਂਦੇ ਹਨ, ਮੇਰੀ ਤਾਂ ਇਹ ਹਾਲਤ ਹੈ ਕਿ ਜੇਕਰ ਕਿਸੇ ਨੂੰ ਦਰਦ ਹੁੰਦਾ ਹੋਵੇ ਅਤੇ ਮੈਂ ਨਮਾਜ਼ ਪੜ੍ਹ ਰਿਹਾ ਹੋਵਾਂ ਅਤੇ ਮੇਰੇ ਕੰਨ ਵਿੱਚ ਉਸ ਦੀ ਆਵਾਜ਼ ਪਹੁੰਚ ਜਾਏ ਤਾਂ ਮੈਂ ਚਾਹੁੰਦਾ ਹਾਂ ਕਿ ਨਮਾਜ਼ ਨੂੰ ਤੋੜ ਕੇ ਵੀ ਉਸ ਨੂੰ ਫਾਇਦਾ ਪਹੁੰਚਾ ਸਕਦਾ ਹਾਂ ਅਤੇ ਫਾਇਦਾ ਪਹੁੰਚਾਵਾਂ ਅਤੇ ਜਿੱਥੋਂ ਤੱਕ ਵਸ ਚੱਲ ਸਕਦਾ ਹੈ ਉਸ ਨਾਲ ਹਮਦਰਦੀ ਕਰਾਂ। ਹਜ਼ੂਰ ਫਰਮਾਉਂਦੇ ਹਨ, ਇਹ ਗੱਲ ਅਖਲਾਕ ਅਤੇ ਆਚਰਣ ਦੇ ਖਿਲਾਫ ਹੈ ਕਿ ਕਿਸੇ ਭਰਾ ਦੀ ਮੁਸੀਬਤ ਅਤੇ ਦੁੱਖ ਵਿੱਚ ਉਸ ਦਾ ਸਾਥ ਨਾ ਦਿੱਤਾ ਜਾਵੇ। ਮਲਫੂਜ਼ਾਤ ਜਿਲ ਚੌਥੀ ਪੰਨਾ 82-83। ਫਿਰ ਆਪ ਜੀ ਫਰਮਾਉਂਦੇ ਹਨ, ਯਾਦ ਰੱਖੋ ਹਮਦਰਦੀ ਦਾ ਦਾਇਰਾ ਮੇਰੇ ਨਜ਼ਦੀਕ ਬਹੁਤ ਵੱਡਾ ਹੈ, ਕਿਸੇ ਵੀ ਕੌਮ ਅਤੇ ਮਨੁੱਖ ਨੂੰ ਇਸ ਤੋਂ ਅਲੱਗ ਨਾ ਕੀਤਾ ਜਾਵੇ। ਮੈਂ ਅੱਜ ਕੱਲ੍ਹ ਦੇ ਜਾਹਿਲਾਂ ਵਾਂਗ ਇਹ ਨਹੀਂ ਚਾਹੁੰਦਾ ਕਿ ਤੁਸੀਂ ਆਪਣੀ ਹਮਦਰਦੀ ਨੂੰ ਕੇਵਲ ਮੁਸਲਮਾਨਾਂ ਤੱਕ ਸੀਮਤ ਰੱਖੋ। ਨਹੀਂ ਨਹੀਂ, ਮੈਂ ਕਹਿੰਦਾ ਹਾਂ ਕਿ ਤੁਸੀਂ ਰੱਬ ਦੀ ਸਾਰੀ ਮਖਲੂਕ ਨਾਲ ਹਮਦਰਦੀ ਕਰੋ, ਭਾਵੇਂ ਕੋਈ ਹੋਵੇ, ਹਿੰਦੂ ਹੋਵੇ ਜਾਂ ਮੁਸਲਮਾਨ ਜਾਂ ਕੋਈ ਹੋਰ। ਹਜ਼ੂਰ ਫਰਮਾਉਂਦੇ ਹਨ, ਮੈਂ ਕਦੇ ਅਜਿਹੇ ਲੋਕਾਂ ਦੀਆਂ ਗੱਲਾਂ ਨੂੰ ਪਸੰਦ ਨਹੀਂ ਕਰਦਾ ਜਿਹੜੇ ਹਮਦਰਦੀ ਨੂੰ ਆਪਣੀ ਹੀ ਕੌਮ ਤੱਕ ਸੀਮਤ ਰੱਖਦੇ ਹਨ। ਗੱਲ ਕੀ ਕਿ ਮਨੁੱਖ ਜਾਤੀ ਨਾਲ ਸ਼ਫਕਤ ਅਤੇ ਹਮਦਰਦੀ ਕਰਨਾ ਬਹੁਤ ਵੱਡੀ ਇਬਾਦਤ ਹੈ ਅਤੇ ਰੱਬ ਦੀ ਰਜ਼ਾ ਹਾਸਲ ਕਰਨ ਦਾ ਜ਼ਬਰਦਸਤ ਜ਼ਰੀਆ ਹੈ। ਮਲਫੂਜ਼ਾਤ ਜਿਲ ਚੌਥੀ ਪੰਨਾ 437। ਫਿਰ ਮੇਰੇ ਸੱਜਣੋਂ, ਬੜੇ ਅਫਸੋਸ ਦੀ ਗੱਲ ਹੈ ਕਿ ਆਮ ਇਨਸਾਨ ਨਾਲ ਹਮਦਰਦੀ ਅਤੇ ਉਸ ਦਾ ਸਤਿਕਾਰ ਤਾਂ ਦੂਰ ਦੀ ਗੱਲ ਹੈ। ਬਾਜ਼ ਨਾ ਸਮਝ ਜਾਹਿਲਾਂ ਵੱਲੋਂ ਇਨਸਾਨਾਂ ਵਿੱਚੋਂ ਜੋ ਸਭ ਤੋਂ ਉੱਤਮ ਅਤੇ ਸ੍ਰੇਸ਼ਟ ਵਜੂਦ ਹਨ ਅਤੇ ਜਿਨ੍ਹਾਂ ਨਾਲ ਇਨਸਾਨ ਆਪਣੇ ਮਾਤਾ ਪਿਤਾ ਨਾਲੋਂ ਵੱਧ ਪਿਆਰ ਕਰਦਾ ਹੈ, ਅਰਥਾਤ ਰੱਬ ਦੇ ਪਿਆਰੇ ਪੈਗੰਬਰ, ਰਿਸ਼ੀ, ਮੁਨੀ ਅਤੇ ਅਵਤਾਰ, ਉਹਨਾਂ ਦਾ ਵੀ ਅਪਮਾਨ ਕੀਤਾ ਜਾ ਰਿਹਾ ਹੈ। ਪਿੱਛੇ ਜਿਹੇ ਕੁਝ ਸ਼ਰਾਰਤੀ ਲੋਕਾਂ ਵੱਲੋਂ ਅਮਰੀਕਾ ਵਿੱਚ ਬਾਨੀਏ ਇਸਲਾਮ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਖਿਲਾਫ ਇੱਕ ਫਿਲਮ ਵਿੱਚ ਅਤਿਅੰਤ ਘਟੀਆ ਅਤੇ ਦੁਖਦਾਈ ਟੀਕਾ ਟਿੱਪਣੀ ਕੀਤੀ ਗਈ। ਫਿਰ ਹਜ਼ਰਤ ਈਸਾ ਜੀ ਬਾਰੇ ਅਤੇ ਦੇਵੀ ਦੇਵਤਿਆਂ ਬਾਰੇ ਵੀ ਅਪਮਾਨਜਨਕ ਗੱਲਾਂ ਕੀਤੀਆਂ ਗਈਆਂ, ਜਿਸ 'ਤੇ ਅਹਿਮਦੀਆ ਮੁਸਲਿਮ ਜਮਾਤ ਵੱਲੋਂ ਸਾਰੇ ਸੰਸਾਰ ਵਿੱਚ ਅਮਨ ਕਾਨਫਰੰਸਾਂ ਕਰਕੇ ਸਾਰੇ ਸੰਸਾਰ ਦੇ ਰਿਸ਼ੀਆਂ, ਮੁਨੀਆਂ ਅਤੇ ਅਵਤਾਰਾਂ ਅਤੇ ਨਬੀਆਂ ਦਾ ਸਤਿਕਾਰ ਕਾਇਮ ਕਰਨ 'ਤੇ ਜ਼ੋਰ ਦਿੱਤਾ ਗਿਆ ਅਤੇ ਦੱਸਿਆ ਗਿਆ ਕਿ ਜੇ ਅਸੀਂ ਇਹਨਾਂ ਬਜ਼ੁਰਗਾਂ 'ਤੇ ਦਾ ਅਪਮਾਨ ਕਰਾਂਗੇ ਤਾਂ ਜਿੱਥੇ ਇੱਕ ਪਾਸੇ ਅਸੀਂ ਰੱਬ ਨੂੰ ਨਾਰਾਜ਼ ਕਰਨ ਵਾਲੇ ਹੋਵਾਂਗੇ ਉੱਥੇ ਸੰਸਾਰ ਦਾ ਅਮਨ ਵੀ ਬਰਬਾਦ ਹੋਵੇਗਾ। ਹੁਣ ਕੁਝ ਦਿਨ ਪਹਿਲਾਂ ਫਿਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਆਪਣੇ ਆਪ ਨੂੰ ਅਹਿਮਦੀ ਮੁਸਲਮਾਨ ਜ਼ਾਹਿਰ ਕਰਦੇ ਹੋਏ ਫੇਸਬੁੱਕ 'ਤੇ ਮੁਕੱਦਸ ਗੁਰੂ ਸਾਹਿਬਾਨ ਬਾਰੇ ਅਤਿਅੰਤ ਮਾੜੀ ਸ਼ਬਦਾਵਲੀ ਵਰਤੀ ਗਈ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਕੱਟ ਹੈ। ਅਹਿਮਦੀਆ ਮੁਸਲਿਮ ਜਮਾਤ ਕਾਦੀਆਂ ਵੱਲੋਂ ਇਸ ਦਾ ਪੁਰਜ਼ੋਰ ਖੰਡਨ ਅਤੇ ਮੁਜ਼ੰਮਲ ਕੀਤੀ ਗਈ ਅਤੇ ਹਕੂਮਤ ਵੱਲੋਂ ਮੰਗ ਕੀਤੀ ਗਈ ਕਿ ਅਜਿਹੇ ਸ਼ਰਾਰਤੀ ਅਨਸਰ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ। ਅਹਿਮਦੀਆ ਮੁਸਲਿਮ ਜਮਾਤ ਦੇ ਮੁਖੀ ਹਜ਼ਰਤ ਮਿਰਜ਼ਾ ਮਸਰੂਰ ਅਹਿਮਦ ਸਾਹਿਬ ਨੇ ਇਸ ਮੰਦਭਾਗੀ ਘਟਨਾ ਦਾ ਵਰਣਨ ਇਹਨਾਂ ਅੱਖਰਾਂ ਵਿੱਚ ਕੀਤਾ, ਫਰਮਾਉਂਦੇ ਹਨ, ਇਸ ਘਟਨਾ ਕਰਕੇ ਕਾਦੀਆਂ ਅਤੇ ਆਲੇ ਦੁਆਲੇ ਦੇ ਸਿੱਖ ਭਰਾਵਾਂ ਦਾ ਵਿੱਚ ਅਤਿਅੰਤ ਰੋਸ ਪੈਦਾ ਹੋ ਗਿਆ, ਪਰ ਰੱਬ ਦੀ ਵੱਡੀ ਮਿਹਰ ਕਰਕੇ ਅਤੇ ਸਿੱਖ ਭਰਾਵਾਂ ਦੇ ਲੀਡਰਾਂ ਦੀ ਸੂਝਬੂਝ ਨਾਲ ਕੰਮ ਲੈਂਦਿਆਂ ਹੋਇਆਂ ਆਪਣੇ ਲੋਕਾਂ ਦੀਆਂ ਭਾਵਨਾਵਾਂ ਨੂੰ ਸ਼ਾਂਤ ਕੀਤਾ ਗਿਆ। ਹਜ਼ੂਰ ਫਰਮਾਉਂਦੇ ਹਨ, ਅਹਿਮਦੀ ਅਤੇ ਸਿੱਖ ਭਰਾਵਾਂ ਵੱਲੋਂ ਦੱਸਿਆ ਗਿਆ
ਦੁਬਾਰਾ ਪੜ੍ਹਨਾ। ਹਜ਼ੂਰ ਫਰਮਾਉਂਦੇ ਹਨ, ਪਰ ਰੱਬ ਦੀ ਬੜੀ ਵੱਡੀ ਮਿਹਰ ਕਰਕੇ ਸਿੱਖ ਭਰਾਵਾਂ ਦੇ ਲੀਡਰਾਂ 'ਤੇ ਨੇ ਸੂਝਬੂਝ ਨਾਲ ਕੰਮ ਲਿਆਂਦਿਆਂ ਹੋਇਆਂ ਆਪਣੇ ਲੋਕਾਂ ਦੀਆਂ ਭਾਵਨਾਵਾਂ ਨੂੰ ਸ਼ਾਂਤ ਕੀਤਾ ਕਿ ਅਹਿਮਦੀ ਮੁਸਲਮਾਨ ਅਜਿਹੀ ਸ਼ਰਾਰਤ ਨਹੀਂ ਕਰ ਸਕਦੇ, ਇਹ ਜ਼ਰੂਰ ਹੀ ਕਿਸੇ ਸ਼ਰਾਰਤੀ ਅਨਸਰ ਨੇ ਸਾਨੂੰ ਲੜਾਉਣ ਲਈ ਕੀਤਾ ਹੈ। ਮੈਨੂੰ, ਹਜ਼ੂਰ ਫਰਮਾਉਂਦੇ ਹਨ, ਮੈਨੂੰ ਕੁਝ ਸਿੱਖ ਪਰਿਵਾਰਾਂ ਦੇ ਮੁਖੀਆਂ ਦੇ ਪੱਤਰ ਵੀ ਆਏ ਕਿ ਸਾਨੂੰ ਵਿਸ਼ਵਾਸ ਹੈ ਕਿ ਅਹਿਮ ਇਹ ਕਿਸੇ ਨੇ ਸ਼ਰਾਰਤ ਕਰਕੇ ਜਮਾਤ ਅਹਿਮਦੀਆ ਵੱਲ ਵੋਟ ਦਿੱਤੀ ਹੈ। ਜਮਾਤ ਕਦੇ ਵੀ ਅਜਿਹੀ ਕੁਝ ਹੀ ਹਰਕਤ ਨਹੀਂ ਕਰ ਸਕਦੀ। ਹਜ਼ੂਰ ਫਰਮਾਉਂਦੇ ਹਨ, ਜਮਾਤ ਅਹਿਮਦੀਆ ਦਾ ਤਾਂ ਸਦਾ ਇਹ ਵਿਸ਼ਵਾਸ ਰਿਹਾ ਹੈ ਕਿ ਕਦੇ ਵੀ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨਾਲ ਨਾ ਖੇਡਿਆ ਜਾਵੇ ਅਤੇ ਧਾਰਮਿਕ ਆਗੂ ਤਾਂ ਇੱਕ ਪਾਸੇ ਰਹੇ। ਅਸੀਂ ਤਾਂ ਕੁਰਾਨੇ ਕਰੀਮ ਦੀ ਸਿੱਖਿਆ ਅਨੁਸਾਰ ਕਿ ਬੁੱਤਾਂ ਨੂੰ ਵੀ ਬੁਰਾ ਭਲਾ ਨਾ ਕਹੋ ਅਤੇ ਅਮਲ ਕਰਨ ਵਾਲੇ ਹਾਂ। ਸ਼੍ਰੀ ਬਾਬਾ ਨਾਨਕ ਜੀ ਬਾਰੇ ਖੋਲ੍ਹ ਕੇ ਜਮਾਤ ਅਹਿਮਦੀਆ ਦੇ ਬਾਣੀ ਨੇ ਸ਼ਲਾਘਾ ਕੀਤੀ ਹੈ, ਯਾਨੀ ਤਾਰੀਫ ਕੀਤੀ ਹੈ। ਉਹਨਾਂ ਬਾਰੇ ਤਾਂ ਕੋਈ ਅਹਿਮਦੀ ਮੁਸਲਮਾਨ ਸੋਚ ਵੀ ਨਹੀਂ ਸਕਦਾ ਕਿ ਅਜਿਹੀ ਘਟੀਆ ਅਤੇ ਗੰਦੀ ਸ਼ਬਦਾਵਲੀ ਵਰਤੀ ਜਾਵੇ। ਹਜ਼ੂਰ ਫਰਮਾਉਂਦੇ ਹਨ ਕਿ ਬਾਨੀ ਜਮਾਤ ਅਹਿਮਦੀਆ ਨੇ ਸ਼੍ਰੀ ਗੁਰੂ ਨਾਨਕ ਜੀ ਬਾਰੇ ਇੱਥੇ ਫਰਮਾਇਆ ਹੈ, ਅਜਿਹੇ ਸਮੇਂ ਵਿੱਚ ਖੁਦਾ ਨੇ ਬਾਬਾ ਸਾਹਿਬ ਨੂੰ ਹੱਕ ਅਤੇ ਹੱਕ ਤਲਬੀ ਦੀ ਰੂਹ ਬਖਸ਼ੀ ਜਦੋਂ ਕਿ ਪੰਜਾਬ ਵਿੱਚ ਰੂਹਾਨੀਅਤ ਦੀ ਘਾਟ ਸੀ। ਇਸ ਤੋਂ ਸਿੱਧ ਹੁੰਦਾ ਹੈ ਕਿ ਬਿਨਾਂ ਕਿਸੇ ਸ਼ੰਕੇ ਦੇ ਬਾਬਾ ਨਾਨਕ ਜੀ ਉਹਨਾਂ ਆਰਫਾਂ ਵਿੱਚੋਂ ਸਨ ਜੋ ਅੰਦਰ ਹੀ ਅੰਦਰ ਰੱਬ ਵੱਲ ਖਿੱਚੇ ਜਾਂਦੇ ਹਨ। ਇੱਕ ਹੋਰ ਥਾਂ ਫਰਮਾਇਆ ਕਿ ਹਰ ਮੁਮਿਨ ਅਤੇ ਸੱਚੇ ਮੁਸਲਮਾਨ 'ਤੇ ਫਰਜ਼ ਹੈ ਕਿ ਬਾਬਾ ਨਾਨਕ ਜੀ ਨੂੰ ਇੱਜ਼ਤ ਦੀ ਨਿਗਾਹ ਨਾਲ ਵੇਖੇ। ਇੱਕ ਹੋਰ ਥਾਂ ਫਰਮਾਇਆ, ਬਾਬਾ ਨਾਨਕ ਸਾਹਿਬ ਹਕੀਕਤ ਵਿੱਚ ਖੁਦਾ ਦੇ ਮਕਬੂਲ ਬੰਦਿਆਂ ਵਿੱਚੋਂ ਸਨ ਅਤੇ ਉਹਨਾਂ ਵਿੱਚੋਂ ਸਨ ਜਿਨ੍ਹਾਂ ਉੱਪਰ ਇਲਾਹੀ ਬਰਕਤਾਂ ਨਾਜ਼ਰ ਹੁੰਦੀਆਂ ਹਨ। ਹਜ਼ੂਰ ਫਰਮਾਉਂਦੇ ਹਨ, ਮੈਂ ਉਹਨਾਂ ਲੋਕਾਂ ਨੂੰ ਸ਼ਰਾਰਤੀ ਅਤੇ ਕਮੀਨਾ ਸਮਝਦਾ ਹਾਂ ਜਿਹੜੇ ਅਜਿਹੇ ਮਹਾਂਪੁਰਸ਼ਾਂ ਨੂੰ ਅਪਮਾਨਤ ਸ਼ਬਦਾਂ ਨਾਲ ਯਾਦ ਕਰਨ। ਰਾਜਾ ਰਾਮ ਚੰਦਰ ਜੀ ਅਤੇ ਰਾਜਾ ਕ੍ਰਿਸ਼ਨ ਜੀ ਵੀ ਇਹ ਸਾਰੇ ਰੱਬ ਵੱਲੋਂ ਅਤੇ ਪਵਿੱਤਰ ਸਨ। ਹਜ਼ੂਰ ਫਰਮਾਉਂਦੇ ਹਨ ਕਿ ਇਸ਼ਤਿਹਾਰ ਜਿਸ ਦੇ ਵਿੱਚ ਛਾਪਿਆ ਹੈ ਸ਼ਰਾਰਤ ਅਤੇ ਫਸਾਦ ਫੈਲਾਉਣ ਦਾ ਕਾਰਨ ਬਣਦਾ ਹੈ। ਇਹ ਸਾਰੀ ਕੁਝ ਹਰਕਤ ਦੀ ਕਾਦੀਆਂ ਦੀ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਵਿੱਚ ਪੁਰਜ਼ੋਰ ਨਿਖੇਧੀ ਕੀਤੀ। ਹਕੀਕਤ ਵੀ ਇਹ ਹੈ ਜੋ ਬਾਨੀ ਅਹਿਮਦੀਆ ਮੁਸਲਿਮ ਜਮਾਤ ਦੇ ਕਥਨਾਂ ਤੋਂ ਸਪਸ਼ਟ ਹੈ ਕਿ ਸਾਡੇ ਮਨਾਂ ਵਿੱਚ ਬਾਬਾ ਨਾਨਕ ਜੀ ਦਾ ਬਹੁਤ ਉੱਚਾ ਮਕਾਮ ਹੈ ਅਤੇ ਅਸੀਂ ਉਹਨਾਂ ਨੂੰ ਬੜੇ ਸਤਿਕਾਰ ਨਾਲ ਵੇਖਦੇ ਹਾਂ। ਖੁਤਬਾ ਜੁਮਾ 12 ਅਕਤੂਬਰ 2012। ਮੇਰੇ ਭਰਾਓ, ਅਹਿਮਦੀਆ ਮੁਸਲਿਮ ਜਮਾਤ ਦਾ ਤੇ ਵਿਸ਼ਵਾਸ ਹੈ ਅਤੇ ਸਾਰੇ ਸੰਸਾਰ ਵਿੱਚ ਨਾਰਾ ਬੁਲੰਦ ਕਰ ਰਹੀ ਹੈ ਕਿ ਸ਼੍ਰੀ ਕ੍ਰਿਸ਼ਨ ਸਾਡਾ ਹੈ ਤੇ ਹਰਾਮ ਸਾਡਾ, ਮੁਸਲਿਮ ਮਸੀਹਾਂ ਤੇ ਮੁਹੰਮਦ ਮੁਸਤਫਾ ਸਾਡਾ, ਈਸਾ ਤੋਂ ਸਦਕੇ ਤੇ ਨਾਨਕ ਤੋਂ ਵਾਰੀ, ਇਹੋ ਅਹਿਮਦੀਅਤ ਦਾ ਪੈਗਾਮ ਸਾਡਾ। ਮੇਰੇ ਭਰਾਓ, ਅਫਸੋਸ ਅਤੇ ਦੁੱਖ ਦੀ ਗੱਲ ਹੈ ਕਿ ਅੱਜ ਦੇ ਇਸ ਯੁੱਗ ਵਿੱਚ ਇਬਾਦਤ ਦੇ ਨਾਂ 'ਤੇ ਵੀ ਸਿਆਸਤ ਹੋ ਰਹੀ ਹੈ। ਆਪਣੇ ਫਾਇਦੇ ਲਈ ਵੱਖ ਵੱਖ ਥਾਵਾਂ 'ਤੇ ਭਗਤੀ ਦੇ ਨਾਂ 'ਤੇ ਵੱਡੇ ਵੱਡੇ ਅਡੰਬਰ ਰਚਾਏ ਜਾ ਰਹੇ ਹਨ ਅਤੇ ਜਿਸ ਦੇ ਜ਼ਰੀਆ ਬਜਾਏ ਇਨਸਾਨ ਨੂੰ ਇਨਸਾਨ ਨਾਲ ਜੋੜਨ ਦੇ, ਇਨਸਾਨ ਦੇ ਵਿੱਚ ਨਫ਼ਰਤਾਂ ਭਰੀਆਂ ਜਾ ਰਹੀਆਂ ਹਨ। ਕਿਉਂਕਿ ਜੇ ਇਬਾਦਤ ਕਰੇ ਬੰਦਾ ਤਾਂ ਰੱਬ ਨਾਲ ਜੁੜਦਾ ਔਰ ਬੰਦਿਆਂ ਨਾਲ ਜੁੜਦਾ। ਹਾਲਾਂਕਿ ਅੱਬ ਦਾ ਮਤਲਬ ਇਹ ਹੈ ਕਿ ਜਿਸ ਇਨਸਾਨ ਵਿੱਚ ਅੱਲਾਹ ਤਾਲਾ ਦਾ ਨਕਸ਼ ਛਪ ਜਾਏ ਅਤੇ ਉਸ ਦੇ ਆਚਰਣ ਅਤੇ ਅਖਲਾਕ 'ਤੇ ਚੱਲਣ ਵਾਲਾ ਹੋਵੇ, ਉਹੀ ਸਹੀ ਅਰਥਾਂ ਵਿੱਚ ਆਬਦ ਅਤੇ ਰੱਬ ਦੀ ਇਬਾਦਤ ਕਰਨ ਵਾਲਾ ਹੈ। ਅਰਥਾਤ ਜਿਸ ਪ੍ਰਕਾਰ ਅੱਲਾਹ ਤਾਲਾ ਆਪਣੀ ਮਖਲੂਕ 'ਤੇ ਮਿਹਰ ਕਰਨ ਵਾਲਾ ਹੈ, ਬੰਦਾ ਵੀ ਉਸ ਦੀ ਭਗਤੀ ਦੇ ਨਤੀਜੇ ਵਿੱਚ ਲੋਕਾਂ 'ਤੇ ਮਿਹਰ ਕਰਨ ਵਾਲਾ ਬਣ ਜਾਵੇ। ਅਤੇ ਜਿਸ ਪ੍ਰਕਾਰ ਰੱਬ ਸਖੀ ਅਤੇ ਦਾਨੀ ਹੈ ਅਤੇ ਬਗੈਰ ਭੇਦਭਾਵ ਦੇ ਸਭ ਨੂੰ ਅਤਾ ਕਰਦਾ ਹੈ, ਬੰਦਾ ਵੀ ਉਹਦੀ ਭਗਤੀ ਦੇ ਨਤੀਜੇ ਵਿੱਚ ਦਾਨੀ ਬਣ ਜਾਏ। ਅਤੇ ਜਿਸ ਪ੍ਰਕਾਰ ਰੱਬ ਜ਼ਾਤ ਪਾਤ ਅਤੇ ਕਾਲੇ ਗੋਰੇ ਦੇ ਭੇਦਭਾਵ ਤੋਂ ਬਿਨਾਂ ਹਰ ਇੱਕ ਨਾਲ ਹਮਦਰਦੀ ਕਰਦਾ ਹੈ, ਬੰਦਾ ਵੀ ਉਹਦੀ ਭਗਤੀ ਦੇ ਨਤੀਜੇ ਵਿੱਚ ਭੇਦਭਾਵ ਛੱਡ ਕੇ ਹਰ ਇੱਕ ਨਾਲ ਹਮਦਰਦੀ ਕਰੇ। ਪਰ ਅਫਸੋਸ ਦੀ ਗੱਲ ਇਹ ਹੈ
ਕਿ ਇੱਕ ਪਾਸੇ ਤਾਂ ਅਸੀਂ ਮਸੀਤਾਂ ਮੰਦਰਾਂ ਗੁਰਦੁਆਰਿਆਂ ਅਤੇ ਚਰਚਾਂ ਵਿੱਚ ਜਾਂਦੇ ਹਾਂ ਅਤੇ ਦੂਜੇ ਪਾਸੇ ਕੁਝ ਲੋਕਾਂ ਵਿੱਚ ਨਫ਼ਰਤਾਂ ਦੇ ਉਹ ਲਾਵੇ ਫੁੱਟ ਰਹੇ ਹਨ ਕਿ ਜਿਸ ਨੂੰ ਵੇਖ ਕੇ ਇਨਸਾਨ ਹੈਰਾਨ ਹੋ ਜਾਂਦਾ ਹੈ ਕਿ ਇੱਕ ਇਨਸਾਨ ਦੂਜੇ ਇਨਸਾਨ ਨਾਲ ਇੰਨੀ ਕਿਰਿਆ ਵੀ ਕਰ ਸਕਦਾ ਹੈ ਅਤੇ ਉਹ ਇਬਾਦਤ ਖਾਨੇ ਜਿਹੜੇ ਖਾਲਸ ਰੱਬ ਦੀ ਇਬਾਦਤ ਲਈ ਬਣਾਏ ਗਏ ਸਨ ਉਹਨਾਂ ਵਿੱਚ ਵੱਖ ਵਾਦ ਦਾ ਸਬਕ ਦਿੱਤਾ ਜਾ ਰਿਹਾ ਹੈ ਇਸ ਤੋਂ ਸਿੱਧ ਹੁੰਦਾ ਹੈ ਕਿ ਅਜਿਹੇ ਇਨਸਾਨ ਅਸਲ ਵਿੱਚ ਉਸ ਮਾਲਕ ਦੀ ਭਗਤੀ ਨਹੀਂ ਕਰ ਰਹੇ ਬਲਕਿ ਆਪਣੇ ਸਵਾਰਥ ਨੂੰ ਪੂਰ ਰਹੇ ਹਨ ਜੇਕਰ ਹਕੀਕਤ ਵਿੱਚ ਉਸ ਮਾਲਕ ਦੀ ਭਗਤੀ ਕਰਦੇ ਤਾਂ ਕਦੇ ਵੀ ਇਸ ਤਰ੍ਹਾਂ ਦਾ ਵੱਖ ਵਾਦ ਦਾ ਸਬਕ ਨਾ ਦਿੰਦੇ ਮੇਰੇ ਬਜ਼ੁਰਗੋ ਅਸੀਂ ਕਿਸੇ ਹੋਰ ਦੀ ਕੀ ਗੱਲ ਕਰੀਏ ਅੱਜ ਉਹਨਾਂ ਮੁਸਲਮਾਨਾਂ ਵੱਲੋਂ ਹੀ ਜਿਨ੍ਹਾਂ ਨੂੰ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਨੇ ਸਬਕ ਦਿੱਤਾ ਸੀ ਕਿ ਮੁਸਲਮਾਨ ਉਹ ਹੈ ਜਿਸ ਦੇ ਹੱਥ ਅਤੇ ਜ਼ਬਾਨ ਤੋਂ ਬਾਕੀ ਸਾਰੇ ਲੋਕ ਸੁਰੱਖਿਅਤ ਰਹਿਣ ਅਤੇ ਕਿ ਰੱਬ ਨੂੰ ਉਹੀ ਪਿਆਰਾ ਹੈ ਜਿਹੜਾ ਬਗੈਰ ਕਿਸੇ ਭੇਦਭਾਵ ਦੇ ਉਸਦੀ ਮਖਲੂਕ ਨਾਲ ਹਮਦਰਦੀ ਕਰਦਾ ਹੈ ਲੋਕਾਂ 'ਤੇ ਉਹ ਜ਼ੁਲਮ ਢਾ ਰਹੇ ਹਨ ਜਿਸ ਨੂੰ ਪੜ੍ਹ ਸੁਣ ਕੇ ਜਿਸਮ ਦੇ ਲੂੰਹ ਕੰਢੇ ਖਲੋ ਜਾਂਦੇ ਹਨ ਉਹ ਮਸੀਤਾਂ ਜਿਹੜੀਆਂ ਰੱਬ ਦੀ ਇਬਾਦਤ ਲਈ ਬਣਾਈਆਂ ਗਈਆਂ ਸਨ ਉਹਨਾਂ ਵਿੱਚ ਨਮਾਜ਼ ਪੜ੍ਹਨ ਵਾਲਿਆਂ 'ਤੇ ਬੰਬਾਰੀ ਕੀਤੀ ਜਾ ਰਹੀ ਹੈ ਨਮਾਜ਼ੀਆਂ ਨੂੰ ਗੋਲੀਆਂ ਨਾਲ ਭੁੰਨਿਆ ਜਾ ਰਿਹਾ ਹੈ ਅਤੇ ਇੱਕ ਫਿਰਕੇ ਵਾਲੇ ਦੂਜੇ ਫਿਰਕੇ 'ਤੇ ਮੁਸਲਮਾਨਾਂ 'ਤੇ ਉਹ ਜ਼ੁਲਮ ਢਾ ਰਹੇ ਹਨ ਕਿ ਜਿਸ ਨੂੰ ਵੇਖ ਸੁਣ ਕੇ ਇਨਸਾਨੀਅਤ ਸ਼ਰਮਸਾਰ ਹੈ ਫਿਰ ਆਪਸੀ ਲੜਾਈ ਝਗੜੇ ਤੋਂ ਇਲਾਵਾ ਅਹਿਮਦੀਆ ਮੁਸਲਿਮ ਜਮਾਤ ਨਾਲ ਵੀ ਇਹਨਾਂ ਦਾ ਇਹੀ ਸਲੂਕ ਹੈ ਅਜੇ ਪਿੱਛੇ ਜਿਹੇ ਸਾਡੇ ਗੁਆਂਢੀ ਮੁਲਕ ਵਿੱਚ ਅਹਿਮਦੀਆ ਮੁਸਲਿਮ ਜਮਾਤ ਦੀਆਂ ਦੋ ਮਸੀਤਾਂ ਵਿੱਚ 90 ਦੇ ਕਰੀਬ ਨਮਾਜ਼ੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਸ਼ਹੀਦ ਕਰਕੇ ਇਹਨਾਂ ਨਾਮ ਨਿਹਾਦ ਮੁਸਲਮਾਨਾਂ ਨੇ ਇਸਲਾਮ ਦੀ ਜਾਣੋ ਵੱਡੀ ਸੇਵਾ ਕਰ ਦਿੱਤੀ ਅਤੇ ਆਏ ਦਿਨ ਅਹਿਮਦੀਆ ਮੁਸਲਿਮ ਜਮਾਤ ਅਤੇ ਗੁਆਂਢੀ ਮੁਲਕ 'ਤੇ ਹੋਰ ਕਈ ਮੁਲਕਾਂ ਦੇ ਵਿੱਚ ਵੀ ਇਸੇ ਪ੍ਰਕਾਰ ਦੇ ਜ਼ੁਲਮ ਹੋ ਰਹੇ ਹਨ ਅਤੇ ਸਮਝਦੇ ਹਨ ਕਿ ਇਸ ਤਰ੍ਹਾਂ ਅਸੀਂ ਅਹਿਮਦੀਆ ਮੁਸਲਿਮ ਜਮਾਤ ਨੂੰ ਖਤਮ ਕਰ ਦਿਆਂਗੇ ਪਰ ਅਹਿਮਦੀਆ ਮੁਸਲਿਮ ਜਮਾਤ ਆਪਣੇ ਬਾਨੀ ਦੀ ਸਿੱਖਿਆ ਅਨੁਸਾਰ ਕਿ ਗਾਲੀਆਂ ਸੁਣ ਕੇ ਦੁਆ ਦਿਉ ਪਾ ਕੇ ਦੁੱਖ ਆਰਾਮ ਦਿਉ ਕਿਬਰ ਕੀ ਆਦਤ ਜੋ ਦੇਖੋ ਤੁਮ ਦਿਖਾਓ ਇਨਕਸਾਰ ਜੇ ਕੋਈ ਗਾਲਾਂ ਕੱਢਦਾ ਹੈ ਤੁਹਾਨੂੰ ਦੁਆਵਾਂ ਦਿਓ ਜੇ ਕੋਈ ਹੰਕਾਰ ਕਰਦਾ ਹੈ ਤੇ ਤੁਸੀਂ ਨਿਮਰਤਾ ਨਾਲ ਸਿਰ ਨਵਾ ਦਿਓ ਅਤੇ ਜਮਾਤ ਅਹਿਮਦੀਆ ਦੇ ਇਸ ਸਿੱਖਿਆ ਅਨੁਸਾਰ ਕਿ ਮੁਹੱਬਤ ਸਭ ਨਾਲ ਨਫ਼ਰਤ ਕਿਸੇ ਤੋਂ ਨਹੀਂ ਅਤੇ ਇਹਨਾਂ ਭਿਆਨਕ ਜ਼ੁਲਮ ਕਰ ਜ਼ੁਲਮਾਂ 'ਤੇ ਵੀ ਕੋਈ ਪ੍ਰੋਟੈਸਟ ਨਹੀਂ ਕੀਤਾ ਯਾਨੀ ਜਮਾਤ ਨੇ ਇਹਨਾਂ ਭਿਆਨਕ ਜ਼ੁਲਮਾਂ 'ਤੇ ਵੀ ਕੋਈ ਪ੍ਰੋਟੈਸਟ ਨਹੀਂ ਕੀਤਾ ਬਦਲੇ ਦੀ ਭਾਵਨਾ ਨਾਲ ਕਿਸੇ 'ਤੇ ਕੋਈ ਜ਼ੁਲਮ ਨਹੀਂ ਕੀਤਾ ਅਤੇ ਨਾ ਹੀ ਬੱਸਾਂ 'ਤੇ ਗੱਡੀਆਂ ਨੂੰ ਫੂਕ ਕੇ ਗੌਰਮੈਂਟ ਦੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਸਗੋਂ ਆਪਣੇ ਇਮਾਮ ਦੇ ਹੁਕਮ ਅਨੁਸਾਰ ਸਬਰ 'ਤੇ ਦੁਆ ਤੋਂ ਕੰਮ ਲਿਆ ਕਿ ਖੁਦਾ ਇਹਨਾਂ ਨਾ ਸਮਝਾਂ ਨੂੰ ਸਮਝ ਦੇ ਅਤੇ ਇਹਨਾਂ ਦੇ ਹੱਥ ਜ਼ੁਲਮਾਂ ਤੋਂ ਰੋਕ ਲੈ ਮੇਰੇ ਸੱਜਣੋ ਅਹਿਮਦੀਆ ਮੁਸਲਿਮ ਜਮਾਤ ਦੇ ਚੌਥੇ ਇਮਾਮ ਹਜ਼ਰਤ ਮਿਰਜ਼ਾ ਤਾਹਿਰ ਅਹਿਮਦ ਸਾਹਿਬ ਜਮਾਤ ਦੇ ਇਹਨਾਂ ਵਿਰੋਧੀਆਂ ਨੂੰ ਮੁਖਾਤਬ ਕਰਦੇ ਹੋਏ ਫਰਮਾਉਂਦੇ ਹਨ ਮੈਂ ਇਹਨਾਂ ਕਿਰਣਾ ਕਰਨ ਵਾਲਿਆਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਨਫ਼ਰਤ ਦੀ ਅੱਗ ਜਿੰਨੀ ਚਾਹੋ ਭੜਕਾਓ ਸਾਡੇ ਸਬਰ ਨੂੰ ਤੁਹਾਡੀ ਅੱਗ ਜਲਾ ਨਹੀਂ ਸਕੇਗੀ ਹਸਦ ਕੀਨੇ ਅਤੇ ਬੁਗਜ਼ ਦੀਆਂ ਲਾਟਾਂ ਰੋਸ਼ਨ ਕਰੋ ਜਿੰਨੀ ਤੁਹਾਡੇ 'ਚ ਹਿੰਮਤ ਹੈ ਇਸ ਵਿੱਚ ਕਿਰਨਾਂ ਦਾ ਪਾਲਣ ਪਾਓ ਇਸ ਨੂੰ ਖੂਬ ਭੜਕਾਓ ਪਰ ਮੈਂ ਤੁਹਾਨੂੰ ਯਕੀਨ ਦਵਾਉਂਦਾ ਹਾਂ ਕਿ ਅਹਿਮਦੀ ਜੋ ਤੁਹਾਡੇ ਤੋਂ ਮੁਹੱਬਤ ਰੱਖਦਾ ਹੈ ਉਸ ਮੁਹੱਬਤ 'ਤੇ ਤੁਹਾਡੀ ਨਫ਼ਰਤ ਦੀ ਆਂਚ ਨਹੀਂ ਆਵੇਗੀ ਇਸ ਲਈ ਮੈਂ ਆਪਣੇ ਤੋਂ ਕਿਰਨਾ ਕਰਨ ਵਾਲਿਆਂ ਨੂੰ ਖੁਸ਼ਖਬਰੀ ਦਿੰਦਾ ਹਾਂ ਹਜ਼ੂਰ ਫਰਮਾਉਂਦੇ ਹਨ ਕਿ ਸਾਡੇ ਵੱਲੋਂ ਤੁਹਾਨੂੰ ਸਦਾ ਅਮਨ ਨਸੀਬ ਰਹੇਗਾ ਸਾਡੇ ਦੁੱਖ ਉਠਾ ਕੇ ਮਰਨ ਵਾਲੇ ਵੀ ਆਖਰੀ ਸਮੇਂ ਵਿੱਚ ਤੁਹਾਨੂੰ ਦੁਆਵਾਂ ਦਿੰਦੇ ਹੋਏ ਸੰਸਾਰ 'ਚ ਰੁਖਸਤ ਹੋਣਗੇ ਪਾਸ਼ਨ ਜਲਸਾ ਸਲਾਨਾ ਰਵਾ 26 ਦਸੰਬਰ 1983 ਜਮਾਤ ਅਹਿਮਦੀਆ ਦੇ ਮੌਜੂਦਾ ਇਮਾਮ ਹਜ਼ਰਤ ਮਿਰਜ਼ਾ ਮਸਰੂਰ ਅਹਿਮਦ ਸਾਹਿਬ ਜੀ
ਇਹਨਾਂ ਸ਼ਹਾਦਤਾਂ ਦੇ ਬਾਅਦ ਭਾਸ਼ਣ ਦਿੰਦੇ ਫਰਮਾਉਂਦੇ ਹਨ, ਐ ਨਾਮ ਨਿਹਾਦ ਮੌਲਵੀਓ ਅਤੇ ਐ ਜਮਾਤ ਅਹਿਮਦੀਆ ਦੇ ਵਿਰੋਧੀਆਂ ਅਤੇ ਸ਼ੈਤਾਨ ਦੇ ਕਦਮਾਂ 'ਤੇ ਕਦਮ ਮਾਰਨ ਵਾਲਿਓ, ਸੁਣ ਲਓ ਅਤੇ ਪੱਲੇ ਬੰਨ ਲਓ ਕਿ ਤੁਹਾਡੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਜਿਸ ਰਾਹ ਤੋਂ ਤੁਸੀਂ ਆਉਣਾ ਆਓ, ਕਦੇ ਕਿਸੇ ਅਹਿਮਦੀ ਮੁਸਲਮਾਨ ਨੂੰ ਤੁਸੀਂ ਅਹਿਮਦੀ ਤੋਂ ਨਹੀਂ ਹਟਾ ਸਕਦੇ। ਐ ਨਫ਼ਰਤਾਂ ਦੇ ਸ਼ਰਾਰੇ ਫੈਲਾਉਣ ਵਾਲਿਓ, ਤੁਸੀਂ ਉਹ ਲੋਕ ਹੋ ਜਿਹੜੇ ਹਨੇਰਿਆਂ ਦੇ ਪੁਜਾਰੀ ਅਤੇ ਨੂਰ ਤੋਂ ਦੂਰ ਹੋ। ਇਲਾਹੀ ਜਮਾਤਾਂ ਦੇ ਵਿਰੁੱਧ, ਕਰਨ ਵਾਲਿਓ, ਐ ਇਲਾਹੀ ਜਮਾਤਾਂ ਦੇ ਵਿਰੁੱਧ ਕਿਰਨਾਂ ਦੇ ਤੀਰ ਚਲਾਉਣ ਵਾਲਿਓ, ਜਿਸ ਮੁਹਿੰਮ ਵਿੱਚ ਤੁਸੀਂ ਮਸਰੂਫ ਹੋ, ਇਹ ਯਕੀਨਨ ਤੁਹਾਨੂੰ ਖੁਦਾ ਦੀ ਪਕੜ ਵਿੱਚ ਗ੍ਰਿਫਤਾਰ ਕਰੇਗੀ। ਖੁਦਾ ਦੀ ਲਾਠੀ ਵੀ ਆਵਾਜ਼ ਹੈ, ਉਸ ਤੋਂ ਡਰੋ ਅਤੇ ਉਸ ਦੀ ਫਿਕਰ ਕਰੋ। ਪਾਸ਼ਾ ਜਲਸਾ ਸਲਾਨਾ ਬਰਤਾਨੀਆ, 1 ਅਗਸਤ 2010। احمدیت تمہیں مٹانے کا زوم لے کر اٹھے ہیں جو خاک کے بگولے، خدا مٹا دے گا خاک ان کی، کرے گا رسوائے عام کہنا۔ میرے پراؤ، آج اے لوگ جو نقشہ اسلام تک پیش کر رہے ہیں، اسلام ہرگز وہ نہیں، سگوں اسلامی سکھیا انوسار تاں نہ کیول ہر مسیت وچ مسلمان کی، سگوں کسے وی ترم دا آدمی جا سکدا ہے۔ ਇੱਥੋਂ ਤੱਕ ਕਿ ਮੱਕੇ ਵਿੱਚ ਵੀ ਕੁਰਾਨੇ ਮਜੀਦ ਅਨੁਸਾਰ ਹਰ ਇੱਕ ਦੇ ਦਾਖਲੇ ਦੀ ਇਜਾਜ਼ਤ ਹੈ। ਸੋ ਕੁਰਾਨੇ ਮਜੀਦ ਵਿੱਚ ਇਹ ਫਰਮਾਨ ਦਰਜ ਹੈ ਕਿ ਇਨਾ ਅਵਲ ਬੈਤਿਮ ਵਜ਼ਿਆ ਲਿਨਾਸ ਲਲਜ਼ੀ ਬਿਬਕਤ ਮੁਬਾਰਕਮ ਵਹੁਦਲ ਲਿਲਆਲਮੀਨ, ਸੂਰੇ ਆਲ ਇਮਰਾਨ ਆਇਤ 97। ਕਿ ਉਹ ਪਹਿਲਾ ਘਰ ਹੈ ਜਿਹੜਾ ਮਾਨਵਤਾ ਲਈ ਬਣਾਇਆ ਗਿਆ, ਯਾਨੀ ਮੱਕਾ ਜਿਹੜਾ ਘਰ ਹੈ ਜਿਹੜਾ ਮਾਨਵਤਾ ਲਈ ਬਣਾਇਆ ਗਿਆ, ਜਿਹੜਾ ਮੱਕਾ ਵਿੱਚ ਹੈ ਅਤੇ ਮੁਬਾਰਕ ਹੈ ਅਤੇ ਸਾਰਿਆਂ ਜਹਾਨਾਂ ਨੂੰ ਸਮਾਜਦਾਰਾ ਦੱਸਣ ਵਾਸਤੇ ਹੈ। ਇੱਥੇ ਇਹ ਨਹੀਂ ਫਰਮਾਇਆ ਕਿ ਕੇਵਲ ਮੁਸਲਮਾਨਾਂ ਲਈ ਹੈ, ਸਗੋਂ ਫਰਮਾਇਆ ਕਿ ਸਾਰੀ ਮਾਨਵਤਾ ਲਈ ਬਣਾਇਆ ਗਿਆ ਹੈ। ਅੱਜ ਜੇਕਰ ਕੋਈ ਮੁਸਲਮਾਨ ਹਾਕਮ ਆਪਣੀ ਹਕੂਮਤ ਦੇ ਨਸ਼ੇ ਵਿੱਚ ਜਾਨ ਨਾ ਸਮਝੀ ਕਰਕੇ ਅਤੇ ਕੱਟਰਵਾਦੀ ਮੁੱਲਾਂ ਆਪਣੇ ਕੱਟਰਵਾਦ ਕਰਕੇ ਉੱਥੇ ਦੂਸਰੇ ਧਰਮਾਂ ਦੇ ਲੋਕਾਂ ਨੂੰ ਜਾਣ ਦੀ ਇਜਾਜ਼ਤ ਨਾ ਦੇਵੇ, ਤਾਂ ਇਹ ਉਹਨਾਂ ਦੀ ਨਾ ਸਮਝੀ ਹੈ। ਇਸਲਾਮ ਨਾਲ ਇਸ ਦਾ ਕੋਈ ਸੰਬੰਧ ਨਹੀਂ। ਇਸ ਚੀਜ਼ ਦਾ ਅਮਲੀ ਨਮੂਨਾ ਸਾਡੇ ਆ ਪਿਆਰੇ ਆਕਾ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਨੇ ਇਸ ਪ੍ਰਕਾਰ ਪੇਸ਼ ਕੀਤਾ। ਹਦੀਸ ਵਿੱਚ ਆਉਂਦਾ ਹੈ ਕਿ ਇੱਕ ਵਾਰ ਨਜਰਾਨ ਦੇ ਕੁਝ ਈਸਾਈ ਮਦੀਨੇ ਵਿੱਚ ਆਪ ਜੀ ਨਾਲ ਗੱਲਬਾਤ ਕਰਨ ਵਾਸਤੇ ਆਏ। ਆਪ ਜੀ ਨੇ ਉਹਨਾਂ ਨੂੰ ਉਸੇ ਮਸੀਤ ਵਿੱਚ ਬਿਠਾਇਆ ਜਿਹੜੀ ਮੁਸਲਮਾਨਾਂ ਲਈ ਸਭ ਤੋਂ ਪਵਿੱਤਰ ਮਸੀਤ ਹੈ, ਅਤੇ ਜਿਸ ਵੇਲੇ ਉਹਨਾਂ ਲੋਕਾਂ ਦੀ ਇਬਾਦਤ ਦਾ ਸਮਾਂ ਹੋਇਆ ਤਾਂ ਲੋਕ ਆਪਣੀ ਇਬਾਦਤ ਲਈ ਮਸੀਤ ਤੋਂ ਬਾਅਦ ਇੱਧਰ ਉੱਧਰ ਜਗ੍ਹਾ ਤਲਾਸ਼ ਕਰਨ ਲੱਗ ਪਏ। ਤਦ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਇਹ ਵੀ ਤਾਂ ਰੱਬ ਦਾ ਘਰ ਹੈ, ਤੁਸੀਂ ਆਪਣੇ ਤਰੀਕੇ ਅਨੁਸਾਰ ਇਸੇ ਮਸੀਤ ਵਿੱਚ ਭਗਤੀ ਕਰ ਲਓ। ਅੱਲਾ ਅੱਲਾ, ਕਿੱਥੇ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਉੱਚਾ ਚਰਨ ਅਤੇ ਅਖਲਾਕ, ਅਤੇ ਕਿੱਥੇ ਅੱਜ ਦੇ ਇਹਨਾਂ ਮੁਸਲਮਾਨਾਂ ਦੇ ਭਿਆਨਕ ਨਮੂਨੇ? ਮੇਰੇ ਬਜ਼ੁਰਗੋ ਅਤੇ ਸੱਜਣੋ, ਅੱਜ ਅਹਿਮਦੀਆ ਮੁਸਲਿਮ ਜਮਾਤ ਆਪਣੇ ਆਕਾ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਪਵਿੱਤਰ ਨਮੂਨੇ 'ਤੇ ਅਮਲ ਕਰ ਰਹੀ ਹੈ, ਅਤੇ ਜਮਾਤ ਵੱਲੋਂ ਜਿਹੜੀਆਂ ਮਸੀਤਾਂ ਬਣਾਈਆਂ ਜਾ ਰਹੀਆਂ ਹਨ ਉਹਨਾਂ ਦੇ ਦਰਵਾਜ਼ੇ ਨਾ ਕੇਵਲ ਹਰ ਦੂਜੇ ਮੁਸਲਮਾਨ ਸਗੋਂ ਹਰ ਧਰਮ ਦੇ ਲੋਕਾਂ ਲਈ ਖੁੱਲ੍ਹੇ ਹੋਏ ਹਨ। ਕੋਈ ਵੀ ਰੱਬ ਦੀ ਇਬਾਦਤ ਕਰਨਾ ਚਾਹੇ ਤਾਂ ਉਹ ਇਹਨਾਂ ਮਸੀਤਾਂ ਵਿੱਚ ਕਰ ਸਕਦਾ ਹੈ। ਮੇਰੇ ਭਰਾਓ, ਅੱਜ ਸੰਸਾਰ ਵਿੱਚ ਹਕੀਕੀ ਅਮਨ ਅਤੇ ਸ਼ਾਂਤੀ ਤਾਂ ਹੀ ਕਾਇਮ ਹੋ ਸਕਦੀ ਹੈ ਕਿ ਜਦ ਇਨਸਾਨ ਆਪਣੇ ਮਾਲਿਕ ਹਕੀਕੀ ਨਾਲ ਆਪਣਾ ਸੰਬੰਧ ਸਥਾਪਿਤ ਕਰੇ ਅਤੇ ਉਸ ਦੀ ਭਗਤੀ ਦੇ ਨਾਲ ਨਾਲ ਬਗੈਰ ਕਿਸੇ ਭੇਦਭਾਵ ਦੇ ਉਸ ਦੀ ਮਖਲੂਕ ਦੀ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਮਾਟੋ ਬਣਾ ਲਏ ਅਤੇ ਸੱਚਾ ਆਬਿਦ ਬਣ ਕੇ ਖੁਦਾ ਦੇ ਰੰਗ ਵਿੱਚ ਰੰਗੀਨ ਹੋ ਜਾਏ, ਅਤੇ ਜੇ ਇਨਸਾਨ ਰੱਬ ਵੱਲ ਨਾ ਚੁੱਕਿਆ ਤਾਂ ਇਸੇ ਤਰ੍ਹਾਂ ਨਫ਼ਰਤਾਂ ਅਤੇ ਵੱਖਵਾਦ ਦਾ ਸਬਕ ਦਿੰਦਾ ਰਿਹਾ ਤਾਂ ਇਹ ਦਿਨ ਦੂਰ ਨਹੀਂ ਕਿ ਹਜ਼ਰਤ ਇਨਸਾਨ ਉਸ ਤਬਾਹੀ ਦੇ ਮੂੰਹ ਵਿੱਚ ਜਾ ਪਏਗਾ ਜਿਸ ਤੋਂ ਨਿਕਲਣਾ ਬਹੁਤ ਮੁਸ਼ਕਿਲ ਹੈ। ਬਾਨੀ ਅਹਿਮਦੀਆ ਮੁਸਲਿਮ ਜਮਾਤ ਫਰਮਾਉਂਦੇ ਹਨ, ਅੱਲਾਹ ਤਾਲਾ ਨੇ ਤੁਹਾਡੀ ਪੈਦਾਇਸ਼ ਦੀ ਅਸਲ ਗਰਜ਼ ਰੱਖੀ ਹੈ ਕਿ ਤੁਸੀਂ ਉਸ ਦੀ ਇਬਾਦਤ ਕਰੋ।
ਪਰ ਜੋ ਲੋਕ ਆਪਣੀ ਅਸਲ ਇਸ ਅਸਲੀ ਅਤੇ ਫਿਤਰਤੀ ਗਰਜ਼ ਨੂੰ ਛੱਡ ਕੇ ਜਾਨਵਰਾਂ ਵਾਂਗ ਆਪਣੇ ਜੀਵਨ ਦੇ ਗਰਜ਼ ਕੇਵਲ ਖਾਣਾ ਪੀਣਾ ਅਤੇ ਸੌਂ ਰਹਿਣਾ ਸਮਝਦੇ ਹਨ, ਉਹ ਰੱਬ ਦੀ ਮਿਹਰ ਤੋਂ ਦੂਰ ਜਾ ਪੈਂਦੇ ਹਨ। ਹਜ਼ੂਰ ਫਰਮਾਉਂਦੇ ਹਨ, ਮੌਤ ਦਾ ਭਰੋਸਾ ਨਹੀਂ, ਤੁਸੀਂ ਇਸ ਗੱਲ ਨੂੰ ਸਮਝ ਲਓ ਕਿ ਤੁਹਾਡੇ ਪੈਦਾ ਕਰਨ ਤੋਂ ਰੱਬ ਦਾ ਇਹ ਮਕਸਦ ਹੈ ਕਿ ਤੁਸੀਂ ਉਸ ਦੀ ਭਗਤੀ ਕਰੋ ਅਤੇ ਉਸੇ ਲਈ ਹੋ ਜਾਓ। ਮੇਰੇ ਨਜ਼ਦੀਕ ਇਹੋ ਇੱਕ ਮਕਸਦ ਹੈ ਜਿਸ ਲਈ ਇਨਸਾਨ ਆਇਆ ਹੈ ਅਤੇ ਇਸੇ ਗੱਲ ਤੋਂ ਦੂਰ ਹੈ। ਅਲ ਹਕਮ ਜਿਲਦ 5 ਨੰਬਰ 29 ਮਿਤੀ 10 ਅਗਸਤ 1901 ਪੰਨਾ 2। ਅੱਲਾਹ ਕਰੇ ਕਿ ਅਸੀਂ ਸਾਰੇ ਆਪਣੇ ਜੀਵਨ ਦੇ ਇਸ ਅਸਲੀ ਮਕਸਦ ਨੂੰ ਸਮਝ ਕੇ ਅਤੇ ਜਿੱਥੇ ਰੱਬ ਨਾਲ ਆਪਣਾ ਸੰਬੰਧ ਕਾਇਮ ਕਰਨ ਵਾਲੇ ਹੋਈਏ, ਉੱਥੇ ਬਗੈਰ ਭੇਦਭਾਵ ਦੇ ਇਹ ਉਸਦੀ ਸਾਰੀ ਮਖਲੂਕ ਨਾਲ ਹਮਦਰਦੀ ਕਰਨ ਵਾਲੇ ਬਣ ਜਾਈਏ। ਖੁਦਾ ਕਰੇ ਕਿ ਜੇ ਹੋਏ। ਬਹੁਤ ਬਹੁਤ ਧੰਨਵਾਦ।